ਸਲਾਮ ਅਲੈਕੁਮ ਜੀ। ਆ ਜਦੋਂ ਤੁਸੀਂ ਸ਼ਿਕਾਰੀ ਰਾਤ ਮੁਰਗਾ ਲੜਾਈਂਦੇ ਨਾ ਜੀ, ਤੇ ਅਕਸਰ ਉਤੋਂ ਇੱਕ ਆਦਮੀ ਆਉਂਦਾ ਤੇ ਉਹ ਫੂਕਣ ਲੱਗ ਜਾਂਦਾ ਮੁਰਗੇ ਨੂੰ ਜਦੋਂ ਉਹ ਫੂਕਣ ਲੱਗਦਾ ਹੈ ਨਾ, ਤੇ ਮੁਰਗੇ ਨੂੰ ਤੁਸੀਂ ਇੱਥੇ ਇੱਥੇ ਕੰਨ ਤੇ ਮੂੰਹ ਰੱਖ ਕੇ ਫੂਕਾ ਮਾਰਦੇ ਹੋ ਨਾ, ਤੇ ਮੁਰਗੇ ਦੇ ਕੰਨ ਦੇ ਪਰਦੇ ਜਿਹੜੇ ਨੇ ਉਹ ਫਟ ਜਾਂਦੇ ਆ। ਇਸ ਤਰ੍ਹਾਂ ਮੁਰਗਾ ਬੇਕਾਰ ਹੋ ਜਾਂਦਾ। ਲਿਹਾਜ਼ਾ ਤੁਸੀਂ ਕਿਸੇ ਦੇ ਇਤਮਾਦ ਨਾ ਕੀਤਾ ਕਰੋ, ਮੁਰਗਾ ਖੁਦ ਆਪੇ ਫੂਕੋ। ਮੁਰਗੇ ਨੂੰ ਕਿਸੇ ਨੂੰ ਨਹੀਂ ਦੇਣਾ ਚਾਹੀਦਾ ਕਿ ਯਾਰ ਇਹ ਮੁਰਗਾ ਫੂਕ ਦੇ। ਫੂਕਣ ਵਾਸਤੇ ਨਹੀਂ ਮੁਰਗਾ ਦੇਣਾ ਚਾਹੀਦਾ, ਤੁਸੀਂ ਖੁਦ ਫੂਕੋ। एहतियात करो कि किसी बंदा कोई आके इतने फूका ना मारे।